बड़ी मेहनत करके नाम बनाया वीरे, मैं नाम नहीं बदलना चाहूंगा। ਇੱਦਾਂ ਉੱਪਰ ਬਹਿ ਕੇ ਅਤੇ ਪਿੱਛੋਂ ਲੱਗਿਆ ਧੱਕਾ ਅਤੇ ਗੇਅਰ ਪਾ ਕੇ ਅਸੀਂ ਹਾਰਲੇ ਵੀ ਸਟਾਰਟ ਕਰ ਲਏ। ਉੱਥੇ ਪਰ ਜਗਾੜ ਜਿਹੜਾ ਹੈਗਾ ਉਹ ਲਾ ਲਿਆ। ਮੈਂ ਇਹ ਗੀਤ ਵੀ ਦਿਲੋਂ ਲਿਖਿਆ, ਮੇਰੇ ਲਈ ਸਾਰੇ ਗਾਣੇ ਮੇਰੇ ਬਰਾਬਰ। ਬੋਲੀਵੁੱਡ ਦੇ ਵਿੱਚ ਬੜੇ ਇੱਦਾਂ ਦੇ ਸੈਲੀਬ੍ਰਿਟੀ ਆ ਜਿਨ੍ਹਾਂ ਨੂੰ ਤੁਸੀਂ ਦਸਾਂ 'ਚੋਂ ਦੱਸ ਜਾਓਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨੀ ਔਜਲਾ ਅਤੇ ਮੈਂ ਲੈ ਕੇ ਆਇਆ ਗਾਣਾ ਲੈਕਚਰ 2 ਔਰ ਜਿਹਨੂੰ ਵਾਈਟ ਹਲ ਮਿਊਜ਼ਿਕ ਨੇ ਪੇਸ਼ ਕੀਤਾ ਔਰ ਪ੍ਰਜੈਂਟੇਸ਼ਨ ਆ ਅਨੂਪਾ ਜੀ ਦੀ। ਇਹਦੇ ਲਿਰਿਕਸ ਮਿਊਜ਼ਿਕ ਅਤੇ ਗਾਇਆ ਮੈਂ ਹੀ ਹਾਂ ਔਰ ਇਹਦੀ ਵੀਡੀਓ ਕੀਤੀ ਹੈ ਹਰਦੀਪ ਸਵੈਚ ਅਤੇ ਗੁਰਵਰਿੰਦਰ ਨੇ ਅਤੇ ਇਹਨੂੰ ਅਸੀਂ ਤੁਹਾਡੇ ਅੱਗੇ ਪੇਸ਼ ਕੀਤਾ ਆ ਅਤੇ ਪੂਰੀ ਉਮੀਦ ਕਰਦਾ ਤੁਸੀਂ ਇਹਨੂੰ ਪਸੰਦ ਕਰੋ। ਇੱਕ ਲਿਰਿਸਿਸਟ ਲਈ ਸਭ ਤੋਂ ਜ਼ਿਆਦਾ ਚੈਲੇਂਜਿੰਗ ਥਿੰਗ ਇਹ ਹੁੰਦੀ ਹੈ ਕਿ ਤੁਸੀਂ ਕੀ ਨਵਾਂ ਲੈ ਕੇ ਆਉਂਗੇ। ਜੋ ਚੱਲ ਰਿਹਾ ਉਹ ਤਾਂ ਚੱਲ ਰਿਹਾ, ਤੁਸੀਂ ਕੀ ਆਪਣੀ ਕ੍ਰੀਏਟੀਵਿਟੀ ਦਿਖਾਓਗੇ, ਤੁਸੀਂ ਕੀ ਸੋਚ ਲੈ ਕੇ ਆਉਂਗੇ, ਕੀ ਨਵਾਂ ਤੁਸੀਂ ਕਰ ਸਕਦੇ ਹੋ, ਉਹ ਬੜਾ ਚੈਲੇਂਜਿੰਗ। ਦੇਖੋ ਗੱਲ ਇਹ ਆ, ਮੇਰੇ ਲਈ ਸਾਰੇ ਗਾਣੇ ਇੱਕ ਬਰਾਬਰ ਨੇ ਕਿਉਂਕਿ ਮੈਂ ਕੋਈ ਵੀ ਕੰਮ ਕਰਦਾ ਆਪਣੇ ਗਾਣਿਆਂ ਨੂੰ ਲੈ ਕੇ ਮੈਂ ਦਿਲੋਂ ਕਰਦਾ ਹਾਂ। ਇਹ ਨਹੀਂ ਉਹ ਭਾਵੇਂ ਮੈਂ ਗਾਵਾਂ ਭਾਵੇਂ ਕੋਈ ਵੀ ਗਾਵੇ, ਜਿੱਦਾਂ ਨਛੱਤਰ ਭਾਅ ਜੀ ਨੇ ਪਹਿਲਾਂ ਗਾਇਆ ਸੀ ਲੈਕਚਰ ਲਾ ਕੇ, ਮੈਂ ਉਹ ਵੀ ਦਿਲੋਂ ਲਿਖਿਆ ਸੀ ਔਰ ਮੈਂ ਇਹ ਗੀਤ ਵੀ ਦਿਲੋਂ ਲਿਖਿਆ। ਮੇਰੇ ਲਈ ਸਾਰੇ ਗਾਣੇ ਮੇਰੇ ਬਰਾਬਰ ਨੇ। ਸਫਾਈ ਰੱਖਣ ਦੇ ਮਾਮਲੇ 'ਚ ਮੈਂ ਬਹੁਤ ਮਾੜਾ ਹਾਂ। ਮੇਰੇ ਕਮਰੇ 'ਚ ਮਤਲਬ ਮੈਨੂੰ ਆਦਤ ਹੈ ਜਦੋਂ ਆਪ ਗਈ ਸ਼ਰਟ 'ਤੇ ਆ ਉੜ ਗਈ ਅਤੇ ਆ ਗਈ ਜੈਕਟ 'ਤੇ ਆ ਉੜ ਗਈ, ਇਸ ਮਾਮਲੇ 'ਚ ਮੇਰੇ ਜਿਹੜੀਆਂ ਬਚਪਨ ਤੋਂ ਬਹੁਤ ਮੈਨੂੰ ਆਸ਼ੀਰਵਾਦ ਮਿਲਦਾ ਹੈ। ਇੱਕ ਮੇਰਾ ਦੋਸਤ ਆ ਅਤੇ ਐਂਡਰਿਊ, ਉਹਨੇ ਆਪਦੇ ਘਰ ਕਛੂਏ ਰੱਖੇ ਸੀ, ਉਹ ਵੀ ਕਈ ਮਤਲਬ ਛੋਟੇ ਛੋਟੇ ਹੈ। ਉਹ ਮੈਨੂੰ ਪਹਿਲਾਂ ਸਮਝ ਨਹੀਂ ਆਇਆ ਵੀ ਵੀਰੇ ਮੈਂ ਕਿਹਾ ਤੂੰ ਕਿਉਂ ਰੱਖੇ ਆ, ਪਰ ਸ਼ੌਂਕ ਤਾਂ ਦੇਖੋ ਕੋਈ ਮੁੱਲ ਨਹੀਂ ਹੈ ਅਤੇ ਪਰ ਉਹਨੇ ਜਦੋਂ ਐਂਟਰ ਕਰਦੇ ਸੀ ਉਹਨੇ ਪ੍ਰੋਪਰ ਇੱਦਾਂ ਪਾਣੀ ਦਾ ਬਣਾ ਕੇ ਉਹਨੂੰ ਵਿੱਚ ਰੱਖੇ ਹੋਏ ਸੀ। ਉਹ ਮੈਨੂੰ ਇੱਕ ਵਾਰ ਤਾਂ ਬੜੇ ਅਜੀਬ ਲੱਗਿਆ ਸੀ, ਕੋਈ ਫੈਨ ਸੀ, ਮੇਰੇ ਡੈਡ ਘਰ ਦੇ ਬਾਹਰ ਖੜ੍ਹੇ ਸੀ ਅਤੇ ਉਹ ਬਾਹਰ ਰੁਕ ਕੇ ਨਾ, ਅਤੇ ਡੈਡ ਵੀ ਕਈ ਵਾਰ ਫਨ ਮੂਡ 'ਚ ਹੁੰਦੇ ਨੇ, ਉਹ ਆਪਣੇ ਨਾਲ ਦੇ ਦੋਸਤ ਨੂੰ ਕਹਿੰਦਾ ਯਾਰ ਆਹ ਘਰ ਆ ਨਾ, ਕਹਿੰਦਾ ਆਹ ਘਰ, ਕਹਿੰਦਾ ਇਹ ਮਨੀ ਔਜਲੇ ਦਾ ਆ। ਅਤੇ ਡੈਡ ਅੰਦਰ ਆਏ ਕਹਿੰਦੇ ਮੈਂ ਸਾਰੀ ਜ਼ਿੰਦਗੀ ਹੋ ਗਈ ਮਿਹਨਤ ਕਰਕੇ, ਕਹਿੰਦੇ ਘਰ ਬਣਾਇਆ, ਕਹਿੰਦੇ ਤੇਰੇ 5 ਰੁਪਏ ਦੀ ਇੱਟ ਨਹੀਂ ਲੱਗੀ, ਬੰਦਾ ਆਇਆ ਕਹਿੰਦਾ ਮਨੀ ਔਜਲੇ ਦਾ ਘਰ ਆ। ਸੋ ਇਹ ਚੀਜ਼ਾਂ ਜ਼ਿੰਦਗੀ 'ਚ ਨਾਲ ਯਾਦ ਰਹਿੰਦੀਆਂ। ਇੱਕ ਸੈਲੀਬ੍ਰਿਟੀ ਨਹੀਂ, ਬੋਲੀਵੁੱਡ ਦੇ ਵਿੱਚ ਬੜੇ ਇੱਦਾਂ ਦੇ ਸੈਲੀਬ੍ਰਿਟੀ ਆ ਜਿਨ੍ਹਾਂ ਨੂੰ ਤੁਸੀਂ ਦਸਾਂ 'ਚੋਂ ਦੱਸ ਜਾਓਗੇ, ਜਿਨ੍ਹਾਂ ਦੇ ਵਿੱਚੋਂ ਗੁਰਦਾਸ ਮਾਨ ਸਾਹਿਬ, ਬੱਬੂ ਮਾਨ ਜੀ, ਹਰਭਜਨ ਮਾਨ ਜੀ, ਗੋਲਡਨ ਸਟਾਰ ਮਲਕੀਤ ਸਿੰਘ ਹੋਣੀ ਹੋ ਗਏ, ਹੰਸ ਰਾਜ ਹੰਸ ਜੀ ਹੋ ਗਏ, ਬੜੇ ਲੈਜੈਂਡਸ ਨੇ, ਸਦੀਕ ਸਾਹਿਬ ਹੋਣੀ ਹੋ ਗਏ, ਇਹ ਦਸਾਂ, ਇਹਨਾਂ ਨੂੰ ਦਸਾਂ 'ਚੋਂ ਜੇ ਆਪਾਂ ਕਹਿ ਲਓ ਵੀ ਹਜ਼ਾਰਾਂ ਵੀ ਦਈਏ ਉਹ ਵੀ ਘੱਟ ਨੇ। ਬੜੀ ਮਿਹਨਤ ਕਰਕੇ ਨਾਮ ਬਣਾਇਆ ਔਰ ਬੜੀ ਮਿਹਨਤ ਲੱਗੀ ਹੈ ਇਸ ਨਾਮ ਨੂੰ। 1993 ਦੇ ਵਿੱਚ ਮੈਂ ਪਹਿਲੀ ਵਾਰ ਸਟੇਜ 'ਤੇ ਚੜ੍ਹਿਆ ਸੀ ਔਰ ਅੱਜ ਆ ਕੇ ਪਰਮਾਤਮਾ ਨੇ ਇੰਨਾ ਬਖਸ਼ਿਆ ਕਿ ਤੁਸੀਂ ਇਸ ਨਾਮ ਨਾਲ ਜਾਣਦੇ ਹੋ ਵੀਰੇ, ਮੈਂ ਨਾਮ ਨਹੀਂ ਬਦਲਣਾ ਚਾਹੂੰਗਾ। ਦੇਖੋ ਇੱਕ ਮੇਰਾ ਫੈਨ ਆ, ਹੁਣ ਮੈਂ ਉਹਨੂੰ ਫੈਨ ਵੀ ਨਹੀਂ ਕਹਿੰਦਾ, ਹੁਣ ਉਹ ਛੋਟਾ ਭਰਾ ਆ, ਕਿਉਂਕਿ ਜਦੋਂ ਤੁਹਾਨੂੰ ਕੋਈ ਇੰਨੀ ਮੁਹੱਬਤ ਕਰਦਾ ਨਾ। ਕੁਰਾਲੀ ਤੋਂ ਹੈ ਮਨਪ੍ਰੀਤ ਸਿੰਘ ਔਰ ਮੇਰੇ ਦਿਨ ਦੀ ਸ਼ੁਰੂਆਤ ਉਹਦੇ ਵੱਲੋਂ ਭੇਜੇ ਮੁੱਖ ਵਾਕ ਨਾਲ ਹੁੰਦੀ ਆ। ਔਰ ਉਹ ਇਨਸਾਨ, ਮੈਂ ਇੰਡੀਆ ਹੋਵਾਂ ਨਾ ਹੋਵਾਂ, ਮੈਂ ਘਰ ਹੋਵਾਂ ਨਾ ਹੋਵਾਂ, ਮੇਰੇ ਬਰਥਡੇ 'ਤੇ ਮੇਰੇ ਘਰ ਕੇਕ ਉਹਦੇ ਵੱਲੋਂ ਪਹੁੰਚਿਆ ਹੁੰਦਾ। ਮੈਂ ਕਦੇ ਵੀ ਇੱਧਰੋਂ ਕੁਰਾਲੀ ਵੱਲੋਂ ਲੰਘ ਜਾ, ਭਾਵੇਂ ਰਾਤ ਦੇ 2 ਵਜੇ ਹੋਣ, ਭਾਵੇਂ ਸਵੇਰ ਦਾ 4 ਵਜੇ ਹੋਵੇ, ਭਾਵੇਂ 6 ਵਜੇ ਹੋਣ, ਉਹ ਬੰਦਾ ਮੈਨੂੰ ਖੜ ਕੇ ਲਾਈਟਾਂ 'ਤੇ ਮਿਲ ਕੇ ਫਿਰ ਜਾਂਦਾ ਆ। ਔਰ ਉਹ ਰਾਤ ਨੂੰ 2 ਵਜੇ ਵੀ ਮੇਰੇ ਲਈ ਉਹ ਡਿਸਪੋਜ਼ੇਬਲ ਗਲਾਸ ਜੂਸ ਜਾਸ ਚਾ ਕੇ ਭਾਜੀ ਪਲੀਜ਼ ਰਾਤ 'ਚ ਤੁਸੀਂ ਪੀਂਦੇ ਜਾਇਓ, ਉਹ ਚਿਪਸ ਵਗੈਰਾ ਜੋ ਵੀ ਵਿਚਾਰੇ ਤੋਂ ਹੁੰਦਾ ਹੈ ਨਾ, ਮੈਨੂੰ ਇੰਨਾ ਦਿਲੋਂ ਖੁਸ਼ੀ ਹੁੰਦੀ ਆ। ਔਰ ਮੈਂ ਹਮੇਸ਼ਾ ਜਾ ਕੇ ਉਹਨੂੰ ਫੋਨ ਕਰਦਾ ਵੀ ਵੀਰ ਮੈਂ ਆ ਗਿਆ। ਫਨੀ ਇੰਸੀਡੈਂਟ ਹੋਇਆ ਜੀ, ਉਹਨਾਂ ਨੇ ਕੀ ਕੀਤਾ ਜੀ, ਉਹਦੇ ਵਿੱਚ ਅਸੀਂ ਬਾਈਕ ਯੂਜ ਕੀਤਾ ਹਾਰਲੇ, ਅਤੇ ਉਹਨਾਂ ਨੇ ਨਾ ਉਹਨੂੰ ਔਨ ਛੱਡਤਾ ਸਵਿੱਚ ਨੂੰ, ਅਤੇ ਉਹਦੀ ਬੈਟਰੀ ਜਿਹੜੀ ਉਹ ਡੈਡ ਹੋ ਗਈ। ਹੁਣ ਤੁਹਾਨੂੰ ਪਤਾ ਇਹ ਹਾਰਲੇ ਦਾ ਸਿਸਟਮ ਇਹ ਆ ਵੀ ਉਹ ਪ੍ਰੋਪਰ ਏਜੰਸੀ ਨੂੰ ਫੋਨ ਕਰਦੇ ਨੇ, ਅਤੇ ਫਿਰ ਉਹ ਫਿਰ ਅਸੀਂ ਉੱਥੇ ਪਰ ਜਗਾੜ ਜਿਹੜਾ ਹੈਗਾ ਉਹ ਲਾ ਲਿਆ। ਫਿਰ ਉਹ ਇੱਦਾਂ ਉੱਪਰ ਬਹਿ ਕੇ ਅਤੇ ਪਿੱਛੋਂ ਲੱਗਿਆ ਧੱਕਾ ਅਤੇ ਗੇਅਰ ਪਾ ਕੇ ਅਸੀਂ ਹਾਰਲੇ ਵੀ ਸਟਾਰਟ ਕਰ ਲਏ। ਮੈਸੇਜ ਮੈਂ ਇਹ ਦੇਣਾ ਚਾਹੂੰਗਾ ਵੀ ਤੁਸੀਂ ਹਮੇਸ਼ਾ ਹਰ ਗੀਤ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਔਰ ਪੂਰੀ ਆਸ ਉਮੀਦ ਕਰਦਾ ਵੀ ਤੁਸੀਂ ਇਸ ਲੈਕਚਰ 2 ਨੂੰ ਵੀ ਉਵੇਂ ਪਿਆਰ ਦਿਓਗੇ ਔਰ ਤੁਸੀਂ ਜਿਵੇਂ ਬਾਕੀ ਗੀਤਾਂ ਨੂੰ ਪਿਆਰ ਦਿੱਤਾ।
ਉਦਾਂ ਹੀ ਇਹਨੂੰ ਪਿਆਰ ਦਿਓਗੇ। ਦਿਲੋਂ ਤੁਹਾਡਾ ਸਤਿਕਾਰ ਆ, ਦਿਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ। kapru.com ਪੰਜਾਬ ਦਾ ਇੱਕੋ ਇੱਕ ਯੂਥ ਪੋਰਟਲ, ਐਂਟਰਟੇਨਮੈਂਟ ਦਾ ਦੇਸੀ ਪੰਚ।